संगत जी वाहिगुरु जी का खालसा वाहिगुरु जी की फतेह। अकाल चरण अनसेंसर्ड प्रोग्राम च अकाल चरण दिल्ली स्टूडियो आप जी का असं स्वागत करते हैं। आप जी का दास गुरप्रीत सिंह आप जी की अगे जो खबर लैके हाजिर है कि अज की खबरों से असं गल करा कि नाभा जेल ब्रेक जो कि 27 नवंबर में होया। नाभा जेल ब्रेक तो बाद जो कि वो 6 जो कैदी फरार हुए थे, जिद हरविंदर सिंह मिंटू और काफ़ी जो कई बंद फड़ भी लिया गया है, पर उस तो बाद जो नीटा जो कि एक नीटा एक नाम का जो कि जिन्होंने एक टेररिस्ट भी दसिया जाता है एजेंसियों वालों, तो जो लिंक हैगा जो हजे तक वो फरार हैगा, तो हजे तक वो किसी पकड़ के नहीं आया है, पुलिस की पकड़ तो हजे वो बाहर ने, तो जो लिंक हैगा जो जोड़िया जा रहा है इंदौर के रहन वाले भाई रतिंदर सिंह जी खालसा, जो कि काफ़ी समय तो सिख पंथ की सिख कौम की लेखन के रूप के सेवा करते पे ने, काफ़ी उत्थे अखंड कीर्तनी जत्थे दे उस उधर दे सिंह भी है ने, तो रतिंदर सिंह जी के नाल उन्हों का कनैक्शन जोड़ के देखा जा रहा। उधर की इंदौर की एक अखबार के उपर भी इस बारे जो काफ़ी एक वड्डी खबर छपी सी, तो आओ इस बारे असं जानते हैं कि किन्नी कहते भी सच्चाई है। असं सीधा रतिंदर सिंह जी नाल इस बारे गल करते हैं। जी हाँ संगत जी, इस टाइम असं गल करने वास्ते सीधे जुड़ते हैं रतिंदर सिंह जी जो कि इंदौर तो ने, इंदौर मध्य प्रदेश तो, उन्होंने असं गलबात करते हैं। रतिंदर सिंह जी ताड़े नाल असी फतेह दी पहले सब तो पहले सांझ करना चाहवांगे। वाहिगुरु जी का खालसा वाहिगुरु जी की फतेह जी। पिछले दिन एक कल दी ही अखबार दे विच एक इंदौर दी अखबार दे विच एक खबर लगी है जिदे विच ताड़े नाल जो कि जो नाभा जेल ब्रेक दे विच जो फरार हुए एक नीटा जो कि जिन्हों एजेंसियां जो उन्होंने टैररिस्ट दसदी हैगियां, तो उन्हों का एक लिंक तुहाडे नाल जोड़ के देखा जा रहा है, तो की इहदे विच किन्नी क सच्चाई असी सीधा तुहाडे तो जानते हैं की कहोगे रतिंदर सिंह जी? 100% झूठ है। इसकी सच्चाई है कि सन 1990 तो ही राष्ट्रीय स्वयं सेवक संघ और राष्ट्रीय सिख संगत के खिलाफ इंदौर के सिंह स्ट्रगल कर रहे हैं, बगावत कर रहे हैं। 1990 साड़ी पहली एप्लीकेशन जो प्रोफेसर मनजीत सिंह जथेदार साहब थे, उदो पहली एप्लीकेशन अभी अकालक साहब झार के खिलाफ 1990 की देती। गल चलती रही जो 2004 की यात्रावां का प्रोग्राम बनिया, तो 2004 से इंदौर की जथेबंदियां ने सिख विश्वविद्यालय स्टडी सर्कल खंड कीर्तन दिता, हर जथेबंदियां ने मिल के पूरे देश भर के राज्यपालों नूं मुख्यमंत्रियों नूं प्रधानमंत्री नूं सीए और अपना राष्ट्रपति नूं ते सारे तत्तां दे जथेदारां नूं आरएसएस दे खिलाफ मेमोरेंडम दित्ते सी कि अर्जियां भेजियां सी ते सबूत भेजे। यात्रावां राज्यपालों दे साडे ते बहुत औखे होए, उस तो बाद काफी टाइम चैलेंज रहे, तो हम फिर ये जो एक्टिव हुए हैं इन्हें जो गुरु गोबिंद सिंह जी ने शताब्दी पर सेमिनार का भी लड़ी शुरू की थी, अभी विरोध किया तो सारी अखबार तो बहुत औखे हुए। उस तो बाद जब इंदौर कैंप किया गुरु साहब के नाम से कैंप लगाया, उन्हें विरोध किया बहुत औखे हुए, फिर जो असि शुरू किया जो इन्होंने गुरु गोबिंद सिंह जी हुए प्रकाश रूप से जी नगर कीर्तन से उन्होंने शमूलियत कराई, उन्हें विरोध किया तो बहुत औखे हुए। हम ये जो इस टाइम से श्री गुरसिंह सभा इंदौर के प्रधान ने मनजीत सिंह भाटिया एक बहुत वे मध्य भारत के शराब ठेकेदार ने, उन्होंने सारे शराब के ठेके जी लोग सभा की स्पीकर है सुमित्रा महाजन उन्होंने शह से चलती है। सुमित्रा महाजन के बेटा सुमित्रा महाजन का बेटा पार्टनर है रिंकू भाटिया और मनजीत सिंह भाटिया का, सुमित्रा महाजन की पूरी शह है रिंकू भाटिया, तो आर एस एस का जो दूसरा एक होर धड़ा काम करता है कैलाश विजय वर्गी बीजेपी का नैशनल वाइस प्रेसिडेंट भी है, उनका भी उन्होंने फिर से हाथ है। ये हम मतलब झूठ पर झूठ बोली जा रहे हैं, 100% झूठा इल्जाम है। ये जो लोकस्वामी अखबार है इसके मालिक के इंदौर के 4 शराब खाने में और एक कैबरे डांस थिएटर है, ठीक है, तो 5 डांस थिएटर और चारों शराब खाने में शराब की सप्लाई रिंकू भाटिया की जाती है। अखबार है
ਤੇ ਜਿਹੜੀ ਉਹ ਅਖਬਾਰ ਜਿਹਦੇ ਵਿੱਚ ਖਬਰ ਲੱਗੀ, ਕੀ ਸਿਰਫ ਉਸੇ ਅਖਬਾਰ ਦੇ ਵਿੱਚੋਂ ਖਬਰ ਲੱਗੀ ਹੈ ਜਾਂ ਹੋਰ ਇੰਦੌਰ ਦੀ ਬਾਕੀ ਅਖਬਾਰਾਂ ਦੇ ਵਿੱਚ ਖਬਰ ਲੱਗੀ ਹੈ? ਇੰਦੌਰ ਦੀਆਂ ਵੱਡੀਆਂ ਅਖਬਾਰਾਂ ਦੇਖੋ, ਵੱਡੀਆਂ ਅਖਬਾਰਾਂ ਦੈਨਿਕ ਭਾਸਕਰ, ਪੱਤ੍ਰਿਕਾ, ਨਈ ਦੁਨੀਆ, ਹੋਰ ਵੱਡੀਆਂ ਕਿਸੇ ਅਖਬਾਰ ਨੇ ਮੀਡੀਆ ਨੂੰ ਵੀ ਅੱਤਵਾਦੀ ਨੇ ਲਿਖਿਆ, ਉਹਨੂੰ ਵੀ ਉਹ ਦੈਨਿਕ ਪਰ ਲਿਖ ਰਹੇ ਨੇ। ਪਹਿਲਾਂ ਇਹੀ ਅਖਬਾਰ ਇੱਕ ਨਿਊਜ਼ ਕੋਡ ਦਰਜ ਅਖਬਾਰ ਸਕਦਾ, ਉਸ ਇੱਕ ਪੱਤਰਕਾਰ ਹੈਗਾ, ਉਹ ਭਾਰਤੀ ਜਨਤਾ ਯੁਵਾ ਮੋਰਚਾ ਦਾ ਲੀਡਰ ਵੀ ਹੈ ਮੋਹਿਤ ਪੰਚਾਲ, ਉਹਨੇ ਦੋ ਕੁ ਲਾਈਨਾਂ ਲਾਈਆਂ ਇਸ ਬਾਰੇ। ਬਾਕੀ ਉਹ ਜਿਹੜਾ ਉਹਨੇ ਫਰਜ਼ੀ ਵਾਲਾ ਸਾਰਾ ਫੈਲਾਇਆ, ਲੋਕ ਸਾਹਮਣੇ ਨੇ ਉਹ ਜੀਤੂ ਸੋਨੀ ਜਿਹੜਾ ਹੈ ਉਹ ਗੋਹੜ ਦਾ ਪੱਤਰਕਾਰ ਹੈ, ਵੈਸੇ ਉਹਦੇ ਕੈਮਰੇ ਜੇਕਰ ਔਰ ਪੱਗ ਪੱਬਾ ਨੇ ਜਿੱਥੋਂ ਦੀ ਸ਼ਰਾਬ ਦੀ ਸਪਲਾਈ ਮਨਜੀਤ ਸਿੰਘ ਭਾਟੀਆ ਦੀ ਆਉਂਦੀ ਹੈ, ਮਨਜੀਤ ਸਿੰਘ ਭਾਟੀਆ ਦੇ ਕਹਿਣ ਤੇ ਜਿੱਦੂ ਸੋਨੀ ਨੇ ਡੇਢ ਮਹੀਨਾ ਪਹਿਲਾਂ ਹੀ ਅੰਤ ਤਿਆਰ ਕਰਕੇ ਰੱਖਿਆ ਸੀ, ਜਦਕਿ ਨਾਭਾ ਬ੍ਰੇਕ ਕੇਸ ਬਣ ਕੇ ਆ। ਨਾਭਾ ਬ੍ਰੇਕ ਚ ਕੇਸ ਹੋਣ ਤੋਂ ਵੀ 15-20 ਦਿਨ ਪਹਿਲਾਂ ਜਿੱਦੂ ਸੋਨੀ ਦਾ ਮੈਨੂੰ ਫੋਨ ਆਇਆ ਸੀ ਕਿ ਮੈਂ ਤੇਰੇ ਖਿਲਾਫ਼ ਸਟੋਰੀ ਲਾਊਂਗਾ। ਉਦੋਂ ਵੀ ਮਾਰ ਦੇ ਪੱਤਰਕਾਰਾਂ ਨੂੰ ਮੈਂ ਸੁਚੇਤ ਕੀਤਾ ਸੀ ਕਿ ਦੋਸਤੋ ਨੂੰ ਸਮਝਾ ਲਓ ਏਜੰਟ ਕਰ ਰਿਹਾ। ਠੀਕ ਹੈ, ਇਹ ਪ੍ਰੇਰਿਤ ਪੂਰੀ ਜਿਹੜੀ ਹੈ ਜਦੋਂ ਅਸੀਂ ਉਹਦਾ ਵਿਰੋਧ ਕੀਤਾ, ਮਾਈ ਮੰਗੇਸ਼ਕਰ ਹਾਲਟ ਜਿਹੜਾ ਅਰੁਣ ਜੈਨ ਬੋਲਿਆ ਉਹਦੇ ਵਿਰੋਧ ਦੇ ਕਰਕੇ ਮਨਜੀਤ ਸਿੰਘ ਭਾਟੀਆ ਜਿਹੜਾ ਸੈਮੀਨਾਰ ਕਰਾਇਆ ਗਿਆ ਸੀਗਾ ਜੋ 2 ਮਹੀਨੇ ਪਹਿਲਾਂ ਇੰਦੌਰ ਦੇ ਵਿੱਚ 350 ਸਾਲਾਂ ਨੂੰ ਸਮਰਪਿਤ, ਬਿਲਕੁਲ ਬਿਲਕੁਲ ਉਹ ਉਸ ਸੈਮੀਨਾਰ ਦਾ ਵਿਰੋਧ ਕਰਨ ਜਾ ਰਹੇ ਮਨਜੀਤ ਸਿੰਘ ਭਾਟੀਆ ਨੇ ਜੀਤੂ ਸੋਨੀ ਨੂੰ ਕਿਹਾ ਕਿ ਤੂੰ ਰਕਮਰ ਦੇ ਖਿਲਾਫ਼ ਸਾਫ਼, ਤੇ ਜੀਤੂ ਸੋਨੀ ਨੂੰ ਸਾਰਾ 1992 ਦਾ ਨਿਊਜ਼ ਕਟਿੰਗ ਸੀ ਉਹਨੇ ਹੀ ਪ੍ਰੋਵਾਈਡ ਕਰਾਈ। ਠੀਕ ਹੈ, 1992 ਜਿਹੜੀਆਂ ਨਿਊਜ਼ ਕਟਿੰਗ ਮੇਰੇ ਕੋਲ ਛਪੀਆਂ ਸੀਗੀਆਂ ਉਹ ਸਤਗੁਰ ਦੀ ਰਹਿਣਤ ਨਾਲ ਦਿੱਲੀ ਦੀ ਪੰਜਾਬ ਦੀ ਹੋਣ ਦੀ ਸਾਰੀ ਸੰਗਤ ਜਾਣਦੀ ਹੈ ਕਿ ਉਹ ਕੇਸ ਬਾ ਇੱਜ਼ਤ ਬਣੀ ਹੋ ਗਏ ਸਨ ਦਿੱਲੀ ਦੀਆਂ ਸਪੈਸ਼ਲ ਡੈਜੀਗੇਟਡ ਕੋਰਟਾਂ ਨੇ, ਪਟਿਆਲਾ ਹਾਊਸ ਕੋਰਟ ਨੇ, ਦਿੱਲੀ ਹਾਊਸ ਕੋਰਟ ਨੇ ਉਹ ਬਾ ਇੱਜ਼ਤ ਬਣੀ ਕਰ ਦਿੱਤੇ ਸਨ। ਜਿਹੜੇ ਕੇਸ 92 ਤੋਂ ਲੱਗੇ 96-98 2000 ਤੋਂ ਕੇਸ ਬਾ ਇੱਜ਼ਤ ਬਣੀ ਹੋ ਗਏ ਉਹਨਾਂ ਕੇਸਾਂ ਨੂੰ 20-25 ਸਾਲ ਬਾਅਦ ਉਜਾਗਰ ਕਰਕੇ ਤੇ ਉਹਨੂੰ ਧੱਕੇ ਨਾਲ ਲਿੰਕ ਬਣਾਉਣ ਦੀ ਕੋਸ਼ਿਸ਼ ਕਰਨਾ, ਉਹ ਵੀ ਧੋਖੇ ਸਨ। ਯਾਨੀ ਕਿ ਤੁਹਾਨੂੰ ਲੱਗਦਾ ਤੁਹਾਡੇ ਨਾਲ ਪ੍ਰੋਪਗੈਂਡਾ ਕੀਤਾ ਜਾ ਰਿਹਾ? ਦਰਅਸਲ ਇਹਨਾਂ ਦੀ ਪਲਾਨਿੰਗ ਕੀ ਹੈ, ਉਹਨਾਂ ਦੀ ਪਲਾਨਿੰਗ ਇਹ ਹੈਗੀ ਹੈ ਕਿ ਇਸ ਕਿਸਮ ਦਾ ਝੂਠਾ ਰੌਲਾ ਪਾਇਆ ਗਿਆ ਇੱਕ ਪਾਸੇ, ਦੂਜੇ ਪਾਸੇ ਇਹਨਾਂ ਦੀ ਕ੍ਰਾਈਮ ਬ੍ਰਾਂਚ, CID, ਇੰਟੈਲੀਜੈਂਸ ਏਜੰਸੀ ਅਫਸਰਾਂ ਦੇ ਵਿੱਚ ਚੰਗਾ ਇਹਨਾਂ ਦਾ ਪੈਸਾ ਚੜ੍ਹਦਾ ਜੋ ਕਿ ਜਵਾਬ ਠੇਕੇਦਾਰ ਨੇ, ਉੱਧਰ BJP RSS ਦੇ ਕੈਡਰ ਦੇ ਸੰਬੰਧੇ ਜਿਹੜੇ ਉਹ ਪੁਲਿਸ 'ਚ ਬੈਠੇ ਆ, ਇਹ ਪੂਰਾ ਮੈਕਸ਼ਅਪ ਕਰਕੇ ਮੈਨੂੰ ਅਰੈਸਟ ਕਰਨਾ ਚਾਹੁੰਦੇ ਤੇ ਮੇਰੇ ਨਾਲ ਦੇ ਨੂੰ ਅਰੈਸਟ ਕਰਕੇ ਝੂਠੇ ਦੇ ਸਾਥ ਅੰਦਰ ਰੱਖਣਾ ਚਾਹੁੰਦੇ ਆ। ਤੁਸੀਂ ਕੀ ਕਹੋਗੇ ਜਦੋਂ ਦੀ ਇਹ ਖਬਰ ਛਪੀ, ਹੈ ਕਿ ਉਸ ਤੋਂ ਬਾਅਦ ਕੋਈ ਪੁਲਿਸ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਤੁਹਾਡੇ ਵੱਲ ਜੋ ਤੁਹਾਨੂੰ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਤੁਹਾਡੇ ਵੱਲ ਕੋਸ਼ਿਸ਼ ਕੀਤੀ ਗਈ ਹੈ? ਮੈਂ ਓਪਨਲੀ ਵਟਸਐਪ ਤੇ ਫੇਸਬੁੱਕ ਤੇ ਇੰਗਲਿਸ਼ ਦੇ ਵਿੱਚ, ਹਿੰਦੀ ਦੇ ਵਿੱਚ ਆਪਣਾ ਨਾਮ ਪਤਾ ਫੋਨ ਨੰਬਰ ਪਾ ਕੇ ਓਪਨਲੀ ਵਟਸਐਪ ਫੇਸਬੁੱਕ ਤੇ ਸੈਕਟਰੀ ਵੀ ਸੁਧਾਰ ਚੁੱਕੀਆਂ ਨੇ ਮੈਸੇਜ ਕੀਤੀ ਹੈ ਕਿ ਰਵਿੰਦਰ ਸਿੰਘ ਉਸ ਪਤੇ ਤੇ ਫੋਨ ਨੰਬਰ ਤੇ ਅਵੇਲੇਬਲ ਹੈ, ਜਦੋਂ ਮਰਜ਼ੀ ਜਿਹੜੀ ਮਰਜ਼ੀ ਸੈਂਟਰਲ ਗਵਰਨਮੈਂਟ ਏਜੰਸੀ ਦਾ ਇੱਕ ਬੰਦਾ ਚਾਹੇ ਮੇਰੇ ਨਾਲ ਆ ਕੇ ਗੱਲ ਕਰ ਸਕਦਾ, ਮੇਰੇ ਤੋਂ ਕੁਐਰੀ ਕਰ ਸਕਦਾ, ਮੈਨੂੰ ਕੁਸ਼ਚਨ ਕਰ ਸਕਦਾ, ਜਿਹੜਾ ਮਰਜ਼ੀ ਪੱਤਰਕਾਰ ਮੀਡੀਆ ਚਾਹੇ ਮੇਰੇ ਨਾਲ ਆ ਕੇ ਗੱਲ ਕਰ ਸਕਦਾ। ਹੁਣ ਤੱਕ ਇੰਨੇ ਦਿਨਾਂ ਤੋਂ ਇਹ ਮੈਸੇਜ ਜਿਹੜਾ ਅਸੀਂ ਫਲੋ ਕੀਤਾ ਪੂਰੇ ਸੋਸ਼ਲ ਮੀਡੀਆ ਤੇ ਵੀ, ਔਰ ਇਹ ਮੈਸੇਜ ਇੰਦੌਰ ਦੇ ਘੱਟੋ ਘੱਟ 150 ਪੱਤਰਕਾਰਾਂ ਨੂੰ ਵੀ SMS ਰਾਹੀਂ, ਵਟਸਐਪ ਰਾਹੀਂ, ਫੇਸਬੁੱਕ ਰਾਹੀਂ ਦਿੱਤਾ ਗਿਆ। ਹੁਣ ਤੱਕ ਸਾਡੇ ਸਾਹਮਣੇ ਕੋਈ ਨਹੀਂ ਆਇਆ, ਇੱਥੇ ਤੱਕ ਕਿ ਇੰਦੌਰ ਦੇ IG ਨੂੰ, DIG ਨੂੰ ਔਰ 2 SSPs ਨੂੰ ਮੈਂ ਖੁਦ ਆਪਣੇ ਫੋਨ ਤੋਂ ਇਹਨਾਂ ਨੂੰ ਕਹਿ ਕੇ SMS ਕਰਾਏ ਕਿ ਤੁਸੀਂ ਆਹ ਮੇਰਾ ਚਾਹੁੰਦਾ ਜਿਵੇਂ ਜਦੋਂ ਮੇਰੇ ਨਾਲ ਗੱਲ ਕਰਨੀ ਹੈ ਕਰ ਲਓ, ਹੁਣ ਤੱਕ ਤਾਂ ਸਾਹਮਣੇ ਕੋਈ ਨਹੀਂ ਆਇਆ। ਠੀਕ ਹੈ, ਠੀਕ ਹੈ, ਯਾਨੀ ਕੋਈ ਵੀ ਹੋਰ ਪੁਲਿਸ ਵੱਲੋਂ ਵੀ ਤੁਹਾਡੇ ਕੋਲ ਕੋਈ ਨਹੀਂ ਆਇਆ, ਪੁਲਿਸ ਦਾ ਕੋਈ ਮੁਲਾਜ਼ਮ ਤੁਹਾਡੇ ਕੋਲ ਆਇਆ? ਪੁਲਿਸ ਵੱਲੋਂ ਹੁਣ ਤੱਕ ਮੇਰੇ ਕੋਲ ਕੋਈ ਨਹੀਂ ਆਇਆ, ਪੁਲਿਸ ਵੱਲੋਂ ਹੁਣ ਤੱਕ ਮੇਰੇ ਕੋਲ ਕੋਈ ਨਹੀਂ ਆਇਆ। ਠੀਕ ਹੈ, ਤੇ ਕੀ ਕਹੋਗੇ ਹੁਣ ਜੇ ਤੁਹਾਡੇ ਤੁਸੀਂ ਮੰਨਦੇ ਹੋ ਕਿ ਇਹ ਤੁਹਾਡੇ ਤੇ ਝੂਠਾ ਇਲਜ਼ਾਮ ਲਗਾਇਆ ਗਿਆ ਹੈ, ਤੇ ਤੁਹਾਡੇ ਤੁਸੀਂ ਇਹਦੇ ਉੱਪਰ ਮਾਣ ਹਾਨੀ ਦਾ ਉਹਨਾਂ ਤੇ ਦਾਅਵਾ ਕਰੋਗੇ ਉਸ ਅਖਬਾਰ ਦੇ ਉੱਪਰ ਜਾਂ ਇਸ ਦੇ ਉੱਪਰ ਕੀ ਕਰੋਗੇ? ਮਾਣ ਹਾਨੀ ਦਾ ਦਾਅਵਾ ਕਰਨ ਦੀ ਤਿਆਰੀ ਅਸੀਂ ਕਰਦੇ ਹਾਂ। ਉਹ ਜਿਹੜਾ ਅਖਬਾਰ ਦਾ ਮਾਲਕ ਹੈ, ਬਹੁਤ ਵੱਡਾ BJP ਦਾ ਲੀਡਰ ਹੈ, ਕਿਸੇ ਕੋਰਟ ਦਾ ਸੌਖੀ ਸਿੱਖਿਆ ਤੁਹਾਡਾ ਕੇਸ ਦਰਜ ਕਰਨਾ ਨਹੀਂ ਹੈਗਾ। ਠੀਕ ਹੈ, ਕੱਲ ਵੀ ਸਾਡੀ ਵਕੀਲਾਂ ਨਾਲ ਗੱਲ ਹੋਈ ਸੀ, ਹਾਂ ਜੇ ਕੌਮ ਦਾ ਕੋਈ ਗੁਰਸਿੱਖ ਪੰਜਾਬ ਤੋਂ ਦਿੱਲੀ ਤੋਂ ਉੱਠ ਕੇ ਇਹ ਕੇਸ ਕਰ ਦੇਵੇ ਕਿ ਰਵਿੰਦਰ ਸਿੰਘ ਸਾਡਾ ਪਿਆਰਾ ਵੀਰ ਹੈ, ਸਾਡਾ ਭਰਾ ਆ, ਇਹਦੇ ਬਾਰੇ ਤੁਸੀਂ ਜੋ ਲਿਖਿਆ ਇਹਦੇ ਨਾਲ ਸਾਡੀ ਇਸ ਕੌਮ ਦੀ ਮਾਣਹਾਨੀ ਹੋਈ ਹੈ, ਤੁਸੀਂ ਉੱਧਰ ਜਾਓ ਤੇ ਕੇਸ ਰਜਿਸਟਰ ਕਰਾ ਦਿਓ। ਇੰਦੌਰ ਦੇ ਖਿਲਾਫ਼ ਕੇਸ ਰਜਿਸਟਰ ਕਰਾਉਣਾ ਬਹੁਤ ਔਖਾ ਸੀ ਵਕੀਲਾਂ ਨਾਲ ਕੰਸਲਟ ਕਰਕੇ ਦੇਖਦੇ, ਪਰ ਜੇ ਹੋ ਸਕਿਆ ਤਾਂ ਜ਼ਰੂਰ ਕਰਾਂ। ਠੀਕ ਹੈ, ਯਾਨੀ ਕਿ ਇੱਕ ਪ੍ਰੋਪਗੈਂਡਾ ਦੇ ਤਹਿਤ ਤੁਹਾਨੂੰ ਫਸਾਇਆ ਜਾ ਰਿਹਾ ਕਿਉਂਕਿ ਤੁਸੀਂ RSS ਦੇ ਖਿਲਾਫ਼ ਉੱਤੇ ਕਾਫੀ ਪ੍ਰਚਾਰ ਕਰਦੇ ਪਏ ਹੋ, ਇਸ ਕਰਕੇ ਸਿਰਫ ਇਸ ਗੱਲ ਦੀ ਸਜ਼ਾ ਦੇ ਤੌਰ ਤੇ ਤੁਹਾਨੂੰ ਜਿਹੜਾ ਹੈਗਾ ਬਦਲਾ ਉੱਥੋਂ ਉਹਨਾਂ ਵੱਲੋਂ ਲਿਆ ਜਾ ਰਿਹਾ। ਦੇਖੋ ਸਿਰਫ RSS ਦਾ ਸਵਾਲ ਨਹੀਂ ਹੈ, ਅਸੀਂ ਜਿਹੜਾ ਹੋਰ ਲੋਬੀਆਂ ਨੇ, ਦਸ਼ਮ ਗ੍ਰੰਥ ਵਿਰੋਧੀ ਲੋਬੀ ਹੈ, ਉਹਦੇ ਖਿਲਾਫ਼ ਅਸੀਂ ਕੰਮ ਕਰ ਰਹੇ ਹਾਂ, ਕਾਲੇ ਅਫਗਾਨੀਆਂ ਦੇ ਖਿਲਾਫ਼, ਮਿਸ਼ਨਰੀਆਂ ਦੇ ਖਿਲਾਫ਼,
ਹੋਰ ਜਿਹੜੇ ਸਿੱਖ ਪੰਥ ਵਿਰੋਧੀ ਤਾਕਤਾਂ ਨੇ ਜਿਵੇਂ ਸੌਦਾ ਸਾਧੂ ਸਿੰਘ ਦੌਰ ਵੜਨ ਤੇ ਉਹਦਾ ਬਹੁਤ ਵਿਰੋਧ ਕੀਤਾ, ਉਹਨੂੰ ਦੌਰ ਦੇ ਵੜਨ ਦਿੱਤਾ ਸੀ, ਹੈਂ ਹੋਰ ਕਈ ਇਸ ਟਾਈਪ ਦੇ ਜਿਹੜੇ ਐਂਟੀ ਸਿੱਖ ਫੋਰਸਿਸ ਨੇ ਦਿਨ ਰਾਤ ਸਾਡੀ ਫਾਈਟ ਚੱਲਦੀ ਹੈ। ਹੁਣ ਮੁਸੀਬਤ ਇਹ ਹੈ ਕਿ ਵਨ ਸਾਈਡਡਲੀ ਪੂਰੀ ਕੰਟਰੀ ਫਿਰਕੂ ਤਾਕਤ ਦੇ ਹੱਥ ਚੱਲੀ ਗਈ ਹੈ, ਉੱਧਰ ਮੋਦੀ ਪੂਰੀ ਕੰਟਰੀ ਤੇ ਆ, ਸਟੇਟਾਂ ਦੇ ਵਿੱਚ ਬੀਜੇਪੀ ਹੈ, ਗੁਰਦੁਆਰਿਆਂ ਦੇ ਉੱਪਰ ਬੀਜੇਪੀ ਦੇ ਪ੍ਰਬੰਧਕ ਸਕੱਤਰ ਪ੍ਰਧਾਨ ਬੈਠੇ ਨੇ। ਲੋਕਸਵਾਮੀ ਅਖਬਾਰ ਦੇ ਉੱਪਰ ਦੁਨੀਆ ਦਾ ਕੋਈ ਸਿੱਖ ਕਿਸੇ ਥਾਂ ਤੋਂ ਪੇਸ਼ ਕਰ ਸਕਦਾ ਜਿਹਨੇ ਸਿੱਖੀ ਦੀ ਮਾਂ ਰਾਣੀ ਕੀਤੀ ਹੈ। ਇਹ ਜੋੜਤਾ ਇੰਦੌਰ ਦੀ ਸੰਗਤ ਦਾ ਤੁਹਾਡੇ ਪ੍ਰਤੀ ਕੀ ਰੁੱਖ ਹੈਗਾ? ਇੰਦੌਰ ਦੇ ਵਿੱਚ ਤੁਸੀਂ ਵਿਚਰਦੇ ਹੋ, ਇੰਦੌਰ ਦੀ ਸਿੱਖ ਸੰਗਤ ਦਾ ਕੀ ਕਹਿਣਾ ਹੈਗਾ? ਇੰਦੌਰ ਦੇ ਪ੍ਰੋਮੀਨੈਂਟ ਗੁਰਸਿੱਖਾਂ ਨੇ ਸੋਸ਼ਲ ਸਾਈਟਾਂ ਤੇ ਇਹ ਲਿਖ ਪਾਇਆ ਵਾ ਕਿ ਇਫ ਅਖੰਡ ਕੀਰਤਨ ਜੱਥਾ ਸਮਾਜ ਖਾਲਸਾ ਐਂਡ ਗੁਰਸਿੱਖ ਪੀਪਲ ਆਰ ਆਤੰਕਵਾਦੀ ਦੈਨ ਆਈ ਫੀਲ ਆਲ ਟੂ ਜੁਆਇਨ ਦੈਮ। ਹਿੰਦੁਸਤਾਨ ਦੇ ਜਿਹੜੇ ਵੱਖ ਵੱਖ ਸ਼ਹਿਰ ਨੇ, ਛੋਟੇ ਕਸਬੇ ਨੇ, ਉੱਥੇ ਆਰ ਐਸ ਐਸ ਸਿੱਖਾਂ ਨੂੰ ਦਬਾ ਰਹੀ ਹੈ, ਉਹਨਾਂ ਨੂੰ ਬੋਲਣ ਨਹੀਂ ਦੇ ਰਹੀ, ਉਹਨਾਂ ਦੀ ਵਿਚਾਰਿਆਂ ਦੀ ਆਵਾਜ਼ ਘੱਟੀ ਪਈ ਹੋਏ, ਉਹ ਚਾਹੁੰਦੇ ਹੋਏ ਵੀ ਮਤਲਬ ਬੋਲ ਨਹੀਂ ਪਾ ਰਹੇ, ਉਹ ਡਰ ਕਹਿੰਦੇ ਬਾਰੇ ਨਹੀਂ ਬੋਲ ਰਹੇ। ਉਹਨਾਂ ਨੂੰ ਕਿਸੇ ਤਰੀਕੇ ਹੌਸਲਾ ਦੇ ਕੇ ਤੁਹਾਨੂੰ ਸਾਹਮਣੇ ਲਿਆਉਣਾ ਪਏਗਾ, ਤਾਂ ਸਭ ਪਤਾ ਲੱਗੇਗਾ ਕਿ ਇਹ ਜ਼ੁਲਮ ਆਲ ਓਵਰ ਇੰਡੀਆ 'ਚ ਹੋ ਰਿਹਾ, ਇਕੱਲੇ ਇੰਦੌਰ 'ਚ ਨਹੀਂ ਹੋ ਰਿਹਾ। ਉਹਨਾਂ ਦਾ ਬੱਚੇ ਅਪਰੋਚ ਨਹੀਂ ਕਰ ਪਾ ਰਹੇ, ਉਹ ਡਰ ਦੇ ਬਾਰੇ ਬੋਲ ਨਹੀਂ ਰਹੇ, ਉਹ ਹੌਸਲਾ ਨਹੀਂ ਦੇ ਪਾ ਰਹੇ ਕਿ ਵੀਰੋ ਬੋਲੋ, ਕੋਈ ਗੱਲ ਨਹੀਂ ਬੋਲੋ, ਹਿੰਮਤ ਕਰੋ, ਗੁਰੂ ਦੇ ਸਿੱਖ ਬਣਾਓ, ਹਿੰਮਤ ਰੱਖੋ, ਠੀਕ ਹੈ, ਹੌਸਲਾ ਕਰੋ, ਬੋਲੋ। ਉਹ ਬੋਲ ਨਹੀਂ ਪਾ ਰਹੇ। ਉਜੈਨ ਹੈ, ਖੰਡਵਾ ਹੈ, ਦੇਵਾਸ ਹੈ, ਇਹਨਾਂ ਸਾਰੀ ਥਾਵਾਂ 'ਤੇ ਇਹਨਾਂ ਨੇ ਅਰੁਣ ਜੈਨ ਨੇ ਸੈਮੀਨਾਰ ਕੀਤੇ ਅਤੇ ਬਕਵਾਸ ਕੀਤੀ ਹੈ, ਪਰ ਉੱਥੇ ਕੋਈ ਗੁਰਸਿੱਖ ਬੋਲਿਆ ਹੀ ਨਹੀਂ ਇਹਨਾਂ ਦੇ ਖਿਲਾਫ਼। ਉਹ ਮੁਈ ਸਾਨੂੰ ਪਰਸਨਲੀ ਕਹਿੰਦੇ ਆ, ਵੈਜ ਪਬਲਿਕ ਦੀ ਆਵਾਜ਼ ਨੂੰ ਉਠਾਉਂਦੇ ਡਰਦੇ ਆ, ਠੀਕ ਹੈ, ਠੀਕ ਹੈ, ਉਹਨਾਂ ਨੂੰ ਸਾਨੂੰ ਖੁੱਲ੍ਹ ਕੇ ਸਾਹਮਣੇ ਲੈਣਾ ਪੈਣਾ ਕਿ ਸਾਰੇ ਉੱਠੋ, ਠੀਕ ਹੈ, ਸਰਦਾਰ ਮਨਜੀਤ ਸਿੰਘ ਜੀਕੇ ਜਿਹੜੇ ਦਿੱਲੀ ਗੁਰਦੁਆਰਾ ਸਿੰਘ ਦੇ ਪ੍ਰਧਾਨ ਨੇ, ਉਹਨਾਂ ਨੇ ਇੰਦੌਰ ਦੀ ਮੇਅਰ ਮਾਨੀ ਦੀ ਗੌਰ ਜਿਹੜੀ ਬੀਜੇਪੀ ਤੋਂ ਉਹਨੂੰ ਲੈਟਰ ਵੀ ਲਿਖਿਆ। ਉਸ ਤੋਂ ਬਾਅਦ ਸਰਦਾਰ ਜਗਜੀਤ ਸਿੰਘ ਦਰਦੀ ਜਿਹੜੇ ਚੰਡੀਗੜ੍ਹ ਬੈਂਕਿੰਗ ਦੇ ਡਾਇਰੈਕਟਰ ਨੇ, ਬੜੇ ਚਾਰ ਵਾਲੇ ਗੁਰਸਿੱਖ ਨੇ, ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਤੇ ਸ਼ਿਵਰਾਜ ਸਿੰਘ ਚੌਹਾਨ ਨੂੰ ਲੈਟਰ ਲਿਖਿਆ ਕਿ ਗੁਰਦੁਆਰਾ ਨਾ ਢਾਇਆ ਜਾਵੇ, ਠੀਕ ਹੈ। ਜੋ ਲੈਟਰ ਦੀ ਕਾਪੀ ਅਸੀਂ ਤੁਹਾਨੂੰ ਦੇ ਸਕਦੇ ਹਾਂ, ਬਿਲਕੁਲ ਕੁਛ ਦੇਰ ਤੋਂ ਬਾਅਦ ਗੁਰਦੁਆਰਾ ਸਾਹਿਬ ਨੂੰ ਢਾਇਆ ਜਾ ਰਿਹਾ ਕਿ ਹਜੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤੇ ਇਸ ਟਾਈਮ ਤੇ ਮੈਂ ਤੁਹਾਨੂੰ ਸੁਣਾ ਸਕਦਾ ਥੱਲੇ ਹਥੌੜੇ ਚੱਲ ਰਹੇ ਨੇ, ਠੀਕ ਹੈ, ਹਜੇ ਵੀ ਹਥੌੜੇ ਚੱਲ ਰਹੇ ਹਨ। ਮੈਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਅੰਦਰੋਂ ਬੋਲ ਰਿਹਾ ਇਸ ਟਾਈਮ ਤੇ, ਅੱਛਾ, ਫੋਟੋਗ੍ਰਾਫ ਜ਼ਰੂਰ ਮੈਨੂੰ ਸ਼ੇਅਰ ਕੀਤੀਆਂ ਜਾਵੇ ਤਾਂ ਕਿ ਮੈਂ ਸੰਗਤ ਨੂੰ ਉਹ ਵੀ ਜ਼ਰੂਰ ਦਿਖਾ ਸਕਾਂ ਤੇ ਕੀ ਉੱਥੇ ਦੇ ਹਾਲਾਤ ਨੇ। ਇਹ ਗੁਰਦੁਆਰਾ ਸਾਹਿਬ ਦੇ ਬਾਰੇ ਮੈਂ ਸ਼ੋਰਟ ਦੇਣਾ ਚਾਹਾਂਗਾ, ਕੀ ਇਹ ਇਤਿਹਾਸਕ ਸਥਾਨ ਹੈਗਾ, ਕੀ ਇਹਦਾ ਇਤਿਹਾਸ ਹੈ, ਇੱਕ ਮਿੰਟ ਦੇ ਵਿੱਚ। ਇੰਦੌਰ ਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਢਾਣ ਦਾ ਕਾਰਨ ਕੀ ਦਿੱਤਾ ਜਾ ਰਿਹਾ? ਸੜਕ ਚੌੜੀ ਕੀਤੀ ਜਾ ਰਹੀ ਹੈ ਜੀ, ਠੀਕ ਹੈ, ਸਮਾਜ ਸੜਕ ਚੌੜੀ ਕੀਤੀ ਜਾ ਰਹੀ ਹੈ, ਜਦਕਿ ਕੋਈ ਵੀ ਮੰਦਿਰ ਕੋਈ ਵੀ ਮਸਜਿਦ ਇਹਨਾਂ ਨੇ ਨਹੀਂ ਢਾਈ, ਠੀਕ ਹੈ, ਮੰਦਿਰ ਤੇ ਮਸਜਿਦ ਹੁਣ ਵੀ ਸੜਕਾਂ ਦੇ ਵਿੱਚ ਹੀ ਬਣੇ ਨੇ, ਪਰ ਗੁਰਦੁਆਰਾ ਸਪੈਸ਼ਲੀ ਢਾਇਆ ਜਾ ਰਿਹਾ,
ਠੀਕ ਹੈ ਹੁਣ ਇਹ ਜੇ ਚਾਹੁੰਦੇ ਜਿੱਦਾਂ ਇਹਨਾਂ ਨੇ ਮੰਦਿਰ ਤੇ ਮਸਜਿਦਾਂ ਨੂੰ ਰੀਪਲੇਸ ਕੀਤਾ ਵਾ ਕਿ ਵੀ ਅਸੀਂ ਪਹਿਲੇ ਦੂਜੀ ਥਾਂ ਤੇ ਮੰਦਿਰ ਦੀ ਇਮਾਰਤ ਬਣਾ ਕੇ ਦੇਵਾਂਗੇ ਉਸ ਤੋਂ ਬਾਅਦ ਇਸ ਮੰਦਿਰ ਦੀ ਮੂਰਤੀ ਉੱਠ ਕੇ ਤੇ ਉੱਥੇ ਜਾ ਕੇ ਪਾਨ ਪ੍ਰਤਿਸ਼ਠਾ ਹੋਏਗੀ ਫਿਰ ਇਹ ਮੰਦਿਰ ਤੋਂ ਹਟਾਇਆ ਜਾਏਗਾ ਠੀਕ ਹੈ ਮੰਦਿਰਾਂ ਦੇ ਮਾਮਲੇ ਵਿੱਚ ਕਾਨੂੰਨ ਹੈ ਤੇ ਕੀ ਗੁਰਦੁਆਰੇ ਦੇ ਮਾਮਲੇ ਵਿੱਚ ਨਹੀਂ ਹੋ ਸਕਦਾ ਕਿ ਗੁਰਦੁਆਰਾ ਕਰਤਾਰ ਕੀਰਤਨ ਸਾਹਿਬ ਦਾ ਮੁੱਖ ਜਿਹੜਾ ਦੀਵਾਨ ਹਾਲ ਹੈ ਉਹ ਪਹਿਲੋਂ ਪਿੱਛੇ ਸਰਕਾਰ ਆਪਣੇ ਖਰਚੇ ਤੇ ਬਣਾ ਕੇ ਦੇਵੇ ਜਿੱਦਾਂ ਮੰਦਿਰਾਂ ਨੂੰ ਬਣਾ ਕੇ ਦੇ ਰਹੀ ਹੈ ਉਸ ਤੋਂ ਬਾਅਦ ਉੱਥੇ ਪੌੜੀਆਂ ਉੱਪਰ ਤੱਕ ਆ ਜਾਣ ਮਹਾਰਾਜ ਦਾ ਪ੍ਰਕਾਸ਼ ਅਤੇ ਸੰਗਤ ਜੀ ਦੀ ਹੋਈ ਹੋ ਜਾਏ ਉਸ ਤੋਂ ਬਾਅਦ ਜਿਹੜਾ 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 ਪੋਰਸ਼ਨ ਤੁਹਾਨੂੰ ਸੜਕਣੀ ਚਾਹੀਦਾ ਗੁਰਦੁਆਰਾ ਕਮੇਟੀ ਦੇ ਵਿਚਾਰ ਸਹੀ ਕਰੇਗਾ ਤਾਂ ਨਹੀਂ ਕਰਨਾ ਠੀਕ ਹੈ सारी करतूत जी है इस वड्डा हद मनजीत सिंह भाटिया रिंकू भाटिया का है इतने तो साढ़े एरिया तो जो एम एल ए है सुदर्शन गुप्ता उसका है जी इतने की मेयर हैगी है मालिनी गौड़ उसका है और यह जो जीतू सोनी जो लोग स्वामी का एडिटर है वो है इस पिछले अरुण जैन है जरा जिन्हें बकवास की सैमीनार पूरी क्योंकि हमें मतलब सिख लीडरशिप जी है ईमान वेच के खड़ी है तो हमें तक ही कर सकते हैं मैं गुरुद्वारा साहब से हम अनेरा हो गया वा तो सवेरे के फोटोग्राफ जो गुरुद्वारा साहब की बिल्डिंग साबित थी वो मैं तुम्हें दिया हूं सवेरे सिर्फ सवेरे सिर्फ जितना जानना होंगे तो मैं तुम्हें जो टूटे हुए पोर्शन के फोटो ने मैं तुम्हें सवेरे दे दिया ठीक है जी ठीक है जी ठीक है जी हाँ जी ठीक है रतनदा सिंह जी बहुत बहुत धन्यवाद करते हैं तुम साढ़े नाल जुड़े हो तो साढ़े नाल गलबात की संगत ने एक लेटेस्ट एक जो अपडेट तुम अनसेंसर्ड प्रोग्राम से दी हैगी है तो अच्छे असं ताे विदा लेंगे हाँ तो नाल गुरु फतेह की सांझ करा वाहेगुरु जी का खालसा वाहेगुरु जी का खालसा वाहेगुरु जी की फतेह जी हाँ संगत जी ऐसी गल कर रहे थे वीर रतिंदर सिंह जी नाल जो कि इंदौर तो मध्य प्रदेश तो जिन्हें उपर इल्जाम लगाया गया सीगा कि वो नीटा दे नाल जो कि जेल तो फरार ने उन्होंने नाल उन्होंने तालुकात ने तो उन्होंने इस चीज़ का खंडन किया और सानू दस्सिया कि इंदौर दे लोकल उधर दे इंदौर दे गुरद्वारा साहब जो कि नॉन हिस्टोरिकल गुरद्वारा साहब है उन्होंने टाण दा सड़क जो है सड़क बनने के बहाने के नाल उस गुरद्वारा साहब नूं ढाया जा रहा उत्थे हथौड़े चल रहे हैं तो इस तरीके जो भी अपडेट्स होंगे जो भी खबर होने असं तुम जोड़ते रहेंगे वेखते रहो अकाल चैनल अनसेंसर्ड प्रोग्राम वाहेगुरु जी का खालसा वाहेगुरू जी की फतेह